ਤਰੇ ਭੈਣਾ ਔਖੇ ਸਫ਼ਰ ਕੀਤੇ ਨਾ, ਫਿਰ ਆਵਾਂ ਦੀ ਮੁਹੱਬਤ ਪਹਿਲੀ ਭੈਣ ਹੁਸੈਨ ਦੀ ਜਿਹੜੀ ਪੱਥਰਾਂ 'ਤੇ ਟੁਰਦੀ ਰਹੀ, ਜਿਸ ਵੇਲੇ ਆਖਰੀ ਵੇਲੇ ਨੂਰ ਦੀ ਅੰਬਾਰੀ ਲੱਥੀ ਨਾ ਅਤੇ ਆਵਾਜ਼ ਆਇਆ ਹੱਟ ਜਾਓ ਮੈਂ ਹੁਸੈਨ ਹਾਂ, ਅਤੇ ਕਫ਼ਨ 'ਚ ਬੋਲ ਕੇ ਆਉਂਦੀ ਮਾਂ ਵਹਿਣ ਕਰਕੇ ਆਉਂਦੀ ਹੈ, ਅੰਮਾ ਫਿਜ਼ਾ ਮੇਰੇ ਹੁਸੈਨ ਨੂੰ ਆਖ ਆ ਗਈ ਹੈ, ਹਰ ਕੋਈ ਮੇਰਾ ਮੂੰਹ ਵੇਖੇ ਹੁਸੈਨ ਮੇਰੇ ਪੈਰਾਂ ਦੇ ਨਿਸ਼ਾਨ। ਕੋਸ਼ਿਸ਼ ਕਰਨ ਦਾ ਯਾਰ, ਜ਼ਿੰਦਗੀ ਦਾ ਕੋਈ ਪਤਾ ਕਿਹੜੇ ਮੋੜ 'ਤੇ ਮੁੱਕ ਜਾਵੇ, ਮੈਂ ਕੁਛ ਸਾਰਾ ਦਿਨ ਤਾਂ ਨਹੀਂ ਪੜ੍ਹਨਾ। ਪਹਿਲੀ ਭੈਣ ਦੂਸਰੀ ਭੈਣ ਹੁਸੈਨ ਦੀ 4 ਸਾਲ ਦੀ ਧੀ, ਜਿਸ ਵੀਰ ਸੱਜਾਦ ਦੀ ਮੁਹੱਬਤ ਸਫ਼ਰ ਓਕੇ ਓਕੇ ਸਵਾਲ ਕਰਦੀ ਹੈ ਸੱਜਾ। ਤੀਸਰੀ ਭੈਣ ਇਮਾਮ ਰਜ਼ਾ ਦੀ, ਜਿਹੜੀ ਆਈ ਵੀਰ ਨੂੰ ਮਿਲਣ ਲੇਕਿਨ ਮਿਲ ਨਾ ਸਕੀ। ਆ ਯਾਦ ਰੱਖਿਆ ਮਾਤਮੀਓ, ਇਹ ਤੇਰਾ ਉਹ ਮਜ਼ਲੂਮ ਇਮਾਮ ਹੈ ਜਿਸ ਨੂੰ 13 ਦਫ਼ਾ ਜ਼ਹਰ ਮਿਲੀ, ਮੁਕਾ ਦਿੱਤੀ ਮੈਂ ਮਜਲਿਸ 203 ਹਿਜਰੀ। ਮਾਮੂਨ ਰਸ਼ੀਦ ਤੇ ਖੁਦਾ ਦੀ ਲਾਨਤ ਹੋਵੇ, ਇਸ ਉਹ ਜ਼ਹਿਰ ਦਿੱਤੀ ਜ਼ਮੁਰਦ ਪੱਥਰ ਦੀ ਜ਼ਹਰ ਆਈ। ਕਿਹੜੀ? ਜ਼ਮੁਰਦ ਪੱਥਰ ਦੀ ਜ਼ਹਰ ਇਸ ਜ਼ਹਰ ਦਿੱਤੀ, 1 ਦਫ਼ਾ ਨਹੀਂ 13 ਦਫ਼ਾ। ਜਿਸ ਵੇਲੇ ਤੱਕੀ ਮੌਲਾ ਆਇਆ ਨਾ ਤੇ ਫਰਮਾਇਆ ਬਾਬਾ ਪਾਣੀ ਪਿਲਾਵਾਂ, ਪਾਣੀ ਦਾ ਜਾਮ ਤੇ ਇਮਾਮ ਦੇ ਹੱਥ ਤੋਂ ਜਾਮ ਡੇ ਪਿਆ। ਬਾਬਾ ਹੋਰ ਲੈ ਆਵਾਂ, ਬਾਬਾ ਪੀਂਦੇ ਕਿਉਂ ਨਹੀਂ? ਰੋ ਕੇ ਆਦਿਨ ਮੈਨੂੰ ਕਿਸੇ ਤੱਸੇ ਦੀ ਯਾਦ ਆ ਰਹੀ। ਥੱਕ ਕੇ ਗੱਲ ਸੁਣੀਏ, ਗੱਲ ਔਖੀ ਆਈ। ਭਲਾ ਉਹਨੇ ਜਿਹੜੇ ਬਜ਼ੁਰਗ ਚਿੱਟੀ ਡਾੜੀ ਵਾਲੇ ਵਹਿਣ ਕਰਕੇ ਰੋ ਪਏ, ਵਹਿਣ ਕਰਕੇ ਪਿਆ ਦਿਨ ਮੈਨੂੰ ਕਿਸੇ ਗਰੀਬ ਦੀ ਕਿਸੇ ਤੱਸੇ ਦੀ। ਔਰ 3 ਦਿਹਾੜੇ ਤੇਰੇ ਇਸ ਇਮਾਮ ਨੂੰ ਫਿਰ ਕੈਦ ਖਾਨੇ 'ਚ ਰੱਖਿਆ ਨੇ ਜ਼ਹਿਰ ਦੇਣ ਦੇ ਬਾਅਦ। ਕਿਤਨੇ ਦਿਨ? ਮੈਂ ਜ਼ਿੰਮੇਦਾਰੀ ਨਾਲ ਲਫ਼ਜ਼ ਵੀ ਯਾਦਾਂ, ਜਿਹੜੇ ਮੁਤਾਲੇ ਵਾਲੇ ਬੰਦੇ ਬੈਠੇ ਹੋ, 3 ਦਿਹਾੜੇ ਐਸੇ ਲਫ਼ਜ਼ 'ਤੇ ਮੁੱਕਣੀ ਚਾਹੀਦੀ ਹੈ ਮਜਲਿਸ। ਤੱਕੀ ਦਾ ਬਾਬਾ, ਮਸ਼ਦ ਦਾ ਵਾਲੀ, ਜ਼ਾਮਿਲ ਗਰੀਬਾਂ, ਜ਼ਹਿਰ ਮਿਲੀ ਹੋਈ, ਤੜਪਦਾ ਕੈਮਲ ਇਸ ਪਾਸੇ, ਕੈਮਲ ਇਸ ਪਾਸੇ, ਅਤੇ ਰੋ ਕੇ ਪਿਆ ਦੇ ਜ਼ਹਿਰ ਜੇ ਦਿੱਤੀ ਆ, ਹੁਣ ਮੈਨੂੰ ਘਰ ਕਿਉਂ ਨਹੀਂ ਮੰਨਣ ਦਿੰਦਾ? ਅੱਧ ਕੈਦ ਖਾਨੇ 'ਚ ਰੱਖ ਕੇ ਵੇਖਣਾ ਚਾਹੁੰਦਾ ਬਤੂਲ ਦਾ ਪੁੱਤਰ ਏ ਜ਼ਹਿਰ ਦੇ ਬਾਅਦ ਤੜਪਦਾ ਕੀ। ਮਰਹਬਾ ਇੱਥੇ ਇੱਕ ਵੇਣ ਸੁਣੋ ਤੇ ਜਨਾਜ਼ਾ ਬਰਾਮਦ ਕਰਾਵਾਂ। ਜ਼ਮੁਰਦ ਪੱਥਰ ਦੀ ਜ਼ਹਿਰ ਆਈ ਤੇ ਦਿੱਤੀ ਗਈ 13 ਵਾਰ, ਇੰਜ ਹੱਥ ਜਾਮ ਆਏ ਨਾ ਤੇ ਸੈਯਦਾ ਦੇ ਬਿਸਮਿਲ੍ਲਾ ਮੇਰੀ ਜੱਦ ਦਾ ਵਿਰਸਾ, ਸੈਯਦਾ ਦੇ ਅੱਲਾ ਅੱਜ ਮੇਰੀ ਭੈਣ ਹੋਵੇ। ਕੋਸ਼ਿਸ਼ ਕਰੇ ਮਸ਼ਦ ਵਾਲੀ ਆ ਰਹੀ ਹੋਵੇ, ਇੱਜ਼ਤ ਆ ਲਿਓ ਸੈਯਦਾ ਦੇ ਬਸਲਤ ਮੈਂ ਜਿਸ ਵੇਲੇ ਬਰਾਮਦ ਹੋਵਾਂ ਮੈਂ ਤੁਰਦਾ ਵਾਂ, ਅਗਰ ਮੇਰੇ ਮੱਥੇ ਤੇ ਰੁਮਾਲ ਹੋਵੇ ਤੇ ਸਮਝ ਵੰਜੇ ਗਰੀਬ ਨੂੰ ਸਹਾਰ ਮਿਲ ਗਈ ਹੈ। ਉਹ ਜਵਾਨੋ ਕਿਆਮਤ ਦਾ ਮੰਜ਼ਰ, ਜ਼ਮੀਨ ਹੱਲੀਏ ਆਸਮਾਨ ਪਿਆ ਹੱਲੇ, ਜਿਗਰ ਦੇ ਟੁਕੜੇ ਕਪੀਚ ਕਪੀਚ ਕੇ ਬਾਹਰ ਪਿਆ ਦੇਣਾ, ਅੱਬਾ ਸੱਲਤਾ ਦੇ ਮੈਂ ਵੇਦਾ ਪਿਆ ਕੋਈ ਕਾਲੇ ਲਿਬਾਸ ਵਾਲੀ ਬੀਬੀ ਹੈ, ਜਿਹਦੇ ਮੱਥੇ ਤੇ ਮੌਤ ਦੀ ਪੱਤੀ ਬੱਧੀ ਹੋਈ ਹੈ ਤੇ ਵੇਣ ਕਰਕੇ ਪਿਆ ਦੀ ਰਜ਼ਾ ਕਿੱਥ ਕਿੱਥੋਂ ਆਵਾਜ਼ਾਂ ਦੇ ਅੱਜ ਭੈਣ ਹੋਵੀ। ਹਾਂ ਮਰਹਬਾ ਮਰਹਬਾ, ਇੱਕ ਮੰਜ਼ਿਲ ਬੁਲੰਦ ਕਰੋ ਮੈਂ ਦੁਆ ਪਿਆ ਦੇਣਾ, ਮੈਂ ਮੁੱਕ ਗਈ ਮੇਰੀ ਪੜ੍ਹਾਈ। ਉਹ ਜਵਾਨ ਤੱਕੀ ਮੌਲਾ ਦਾ ਇਮਾਮਾ ਲੱਥਾ ਹੋਇਆ, ਅੱਬਾ ਸੱਲਤ ਤੇ ਹਰ ਸਮਾਂ ਆਏ ਅੰਧਾਰੀ ਹੈ, ਬੰਦੇ ਨਾਲ ਬੰਦਾ ਕੋਈ ਨਹੀਂ ਦਿਸਦਾ, ਹੱਥ ਨਹੀਂ ਦਿਸਦਾ। ਉਹ ਜਵਾਨੋ ਕਰੀਬ ਆਏ ਤੇ ਆਵਾਜ਼ ਦੇ ਕੇ ਆਦਨ ਹਰ ਸਮਾਂ ਦੇਰ ਕਿਉਂ ਲਾਈ ਨੇ, ਆਦੇ ਮੌਲਾ ਅੰਧਾਰੀ ਤੇ ਤੂਫਾਨ ਇਤਨੇ